मोहम्मदी सिटी सेंटर फतेहगढ़ एजेंसी रोड रवेलपुरा सियालकोट राबता मोहम्मद अली 03006133713 मोहम्मद उस्मान 03006171415 शाने मुस्तफा कॉन्फ्रेंस का जेड़ा आगाज नारे तकबीर तू करिए करिए सोने मुस्तफा की अजमत दे नारे तू करिए ताकि जेड़ा वे अज दी इस कॉन्फ्रेंस का आगाज करिए मेरे साथ हाथ बुलंद करके नारा तकबीर बुलंद करो नाराए तकबीर अपने सारे हाथ चुको नाराए तकबीर नाराए तकबीर शाने मुस्तफा जेड़े नबी पाक नाल प्यार करते ने हाथ चुके शाने मुस्तफा अजमत मुस्तफा जिक्र मुस्तफा रिफाते मुस्तफा ताजदारे खत्मे नबुवत ताजदारे अंबिया शाने मुस्तफा मुजाहदे इस्लाम हजरत मौलाना मुफ्ती कफायतुल्ला शाकिर साहेब मुजाहदे इस्लाम हजरत मौलाना मुफ्ती कफायतुल्ला शाकिर साहेब अल्हम्दुलिल्लाह अल्हम्दुलिल्लाहि रब्बिल आलमीन वलाकिबतु लिल्मुत्तकीन वस्सलातु वस्सलामु अला سيد الأنبياء والمرسلين اللهم صل على محمد وعلى آل محمد كما صليت على إبراهيم وعلى آل إبراهيم إنك حميد مجيد اللهم بارك على محمد وعلى آل محمد كما باركت على إبراهيم وعلى آل إبراهيم إنك حميد مجيد رب اشرح لي صدري ويسر لي أمري واحلل عقدة من لساني يفقه قولي واجعل لي وزيرا من أهلي رب زدني علما رب زدني فهما أعوذ بالله السميع العليم من الشيطان الرجيم بسم الله الرحمن الرحيم إنا أرسلناك بالحق بالحق بشيرا ونذيرا وداعيا إلى الله بإذنه وسراجا منيرا وقال رسول الله صلى الله عليه وآله وسلم
من نبي من الأنبياء إلا أوتي من الآيات صدق الله وصدق رسوله النبي الكريم حمد و ثنا کبریائی بڑائی تسبیحات و تحلیلات تمجیدات و تکبیرات قولی قلبی فعلی اور ہمہ قسم دیاں عبادات اللہ سبحانہ و تعالی اللہ رب العزت اللہ جل جلالہ اما نوالہ دی ذات واسطے خاص نے جو اکیلا ہی ساری کائنات دا داتا حاجت روا مشکل کشا غوث اعظم دستگیر مختار کل اور غریب نواز درود و سلام سارے نبیاں دے امام تمام رسولاں دے سردار مکہ دے در یتیم مدینہ دے تاجدار محبوب پروردگار آقا نامدار حضرت محمد الرسول اللہ بلند آواز نال صلی اللہ علیہ وآلہ وسلم دی ذات گرامی ان گنت لا تعداد درود و سلام ہون آپ دی ذات اقدس تے آپ دی ذات اطہر تے بزرگو عزیز بھائیو دوستو بڑا خوشی دا وقت اور خوشی دا موقع ہے کہ اج اللہ تعالیٰ دے گھر دے افتتاح دے موقع تے اللہ نے سانو اپنے گھر اندر جمع فرمایا اللہ تعالیٰ دی بارگاہ اندر دعا ہے مسجد واسطے یہ جگہ وقف فرمانے والے ساڈے بزرگ حاجی عبد الرزاق صاحب حاجی محمد صابر صاحب اور پھر تعمیرات واسطے محنت اور کوشش کرنے والے بھائی غلام عباس بھٹی صاحب مولانا قاری محمد بلال تونسوی صاحب حافظ محمد ظہیر صاحب اور دیگر رفقاء جنہاں نے جو تعاون کیتا کوشش کیتی محنت کیتی اللہ سبحانہ ہوا تعالیٰ سب دی نیکی سب دی اچھائی اپنی بارگاہ اندر قبول و منظور فرمائے اور اللہ تعالیٰ دی بارگاہ اندر دعا ہے مولا اسی اپنی استطاعت اور طاقت دے مطابق اے چھوٹا جہا تیرا گھر بنایا مولا کریم اسی تیری بارگاہ اندر دعا کرنے ہاں اے دے سلے اندر قیامت دے دن جنت اندر ساڈے گھر وی تعمیر فرما دے آمین ثم آمین حضرت مولانا حافظ مزمل الدین صاحب تواڈے نال ہم کلام سن مولانا محمد رمضان صاحب مولانا محمد رفیق صاحب مولانا محمد یاسین صاحب حاجی محمد صابر صاحب اسٹیج تے جلوہ افروز نے اور حضرت مولانا قاری محمد خالد مجاہد صاحب الحمدللہ جو تشریف لے آ چکے نے مولانا حافظ عبدالغفور طاہر صاحب ماشاءاللہ وہ بھی تشریف فرما نے علماء اکرام اپنے اپنے وقت تے تواڈے نال ہم کلام ہون گے الہ العالمین تساں تمام احباب دی تشریف آوری اپنی بارگاہ اندر قبول و منظور فرمائے اور اللہ تعالیٰ دی بارگاہ اندر میں دعا گو ہاں اللہ اج محبت نال جس طرح تیرے اس گھر اندر اسی جمع واں مولا اپنی رحمت فرما کے اسی طرح سانو قیامت والے دن اپنی جنت اندر بھی اکٹھیاں فرما دے اج دی کانفرنس دا عنوان موضوع اور ٹاپک ہے شان مصطفیٰ صلی اللہ علیہ وآلہ وسلم تو میرے دوستو بزرگو عزیز بھائیو اللہ سبحانہ ہوا تعالیٰ نے
ਆਪਣੇ ਪਿਆਰੇ ਹਬੀਬ ਜਨਾਬ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਾਲਿਹਿ ਵਸੱਲਮ ਨੂੰ ਐਸਾ ਮੁਕਾਮ, ਮਰਤਬਾ, ਫਜ਼ੀਲਤ, ਰਿਫਤ ਔਰ ਅਜ਼ਮਤ ਅਤਾ ਫਰਮਾਈਏ ਕਿ ਸਾਰੀ ਕਾਇਨਾਤ ਅੰਦਰ ਅਗਰ ਤਲਾਸ਼ ਕਰਨਾ ਚਾਹੀਏ ਤਾਂ ਪੂਰੀ ਦੁਨੀਆ ਵਿੱਚੋਂ ਆਪ ਦੀ ਅਜ਼ਮਤ ਦੀ ਦੂਸਰੀ ਮਿਸਾਲ ਨਹੀਂ ਮਿਲ ਸਕਦੀ। ਸਾਰੇ ਇਨਸਾਨਾਂ ਤੋਂ ਜ਼ਿਆਦਾ, ਸਾਰੇ ਮਲਾਇਕਾ ਤੋਂ ਜ਼ਿਆਦਾ, ਤਮਾਮ ਜਿੰਨਾਤ ਤੋਂ ਜ਼ਿਆਦਾ, ਅੱਲਾ ਦੇ ਤਮਾਮ ਔਲੀਆ, ਅਸ਼ਫੀਆ, ਅਤਕੀਆ ਔਰ ਅੰਬਿਆ ਤੋਂ ਜ਼ਿਆਦਾ ਔਰ ਅੱਲਾ ਦੇ ਸਾਰੇ ਰਸੂਲਾਂ ਤੋਂ ਜ਼ਿਆਦਾ ਅੱਲਾ ਨੇ ਜਿਹਨੂੰ ਮੁਕਾਮ ਅਤਾ ਫਰਮਾਇਆ ਉਸ ਹਸਤੀ ਨੂੰ ਕਿਹਾ ਜਾਂਦਾ ਹੈ ਹਜ਼ਰਤ ਮੁਹੰਮਦ ਮੁਸਤਫਾ ਸੱਲੱਲਾਹੁ ਅਲੈਹਿ ਵਾਲਿਹਿ ਵਸੱਲਮ। ਆਪ ਦਾ ਨਾਮ ਵੀ ਅਲ ਹੈ, ਆਪ ਦਾ ਨਿਜ਼ਾਮ ਵੀ ਅਲ ਹੈ, ਆਪ ਦਾ ਪੈਗਾਮ ਵੀ ਅਲ ਹੈ, ਆਪ ਦੀ ਜ਼ਾਤ ਵੀ ਅਫਜ਼ਲ ਏ, ਆਪ ਦੀ ਬਾਤ ਵੀ ਅਫਜ਼ਲ ਏ, ਆਪ ਦੀਆਂ ਅਜ਼ਵਾਜ ਵੀ ਅਫਜ਼ਲ ਨੇ, ਆਪ ਦੇ ਅਸਹਾਬ ਵੀ ਅਫਜ਼ਲ ਨੇ, ਸਰਵਰੇ ਕਾਇਨਾਤ 'ਤੇ ਨਾਜ਼ਲ ਹੋਣ ਵਾਲੀ ਕਿਤਾਬ ਵੀ ਅਫਜ਼ਲ ਏ, ਇਮਾਮ ਕਾਇਨਾਤ ਦੀ ਜ਼ਾਤ ਵੀ ਅਫਜ਼ਲ ਏ ਔਰ ਅੱਲਾਹ ਤਾਲਾ ਨੇ ਜਿਹੜੇ ਆਪ ਨੂੰ ਮੌਜਜ਼ਾਤ ਅਤਾ ਫਰਮਾਏ ਨੇ ਉਹ ਮੌਜਜ਼ਾਤ ਵੀ ਅਫਜ਼ਲ ਨੇ। ਆਪ ਬੇਮਿਸਲ ਨੇ, ਬੇਮਿਸਾਲ ਨੇ, ਅਦੀਮੁਨ ਨਜ਼ੀਰ ਨੇ। ਸਾਰੀ ਦੁਨੀਆ ਅੰਦਰ ਰੂਹੇ ਜ਼ਮੀਨ 'ਤੇ ਆਪ ਦੀ ਦੂਸਰੀ ਮਿਸਾਲ ਮਿਲਦੀ। ਅੱਲਾ ਸੁਬਹਾਨਹੁ ਵਤਾਲਾ ਕਿਤਾਬੇ ਹੁਦਾ ਕੁਰਾਨੇ ਮਜੀਦ ਅੰਦਰ ਜਗ੍ਹਾ ਜਗ੍ਹਾ 'ਤੇ ਆਪ ਦੀ ਅਜ਼ਮਤ ਦਾ ਜ਼ਿਕਰ ਕੀਤਾ। ਅੱਲਾਹ ਰੱਬੁਲ ਇੱਜ਼ਤ ਇਰਸ਼ਾਦ ਫਰਮਾ ਰਹੇ ਨੇ, ਫਰਮਾਇਆ ਇੰਨਾ ਅਰਸ਼ਲਨਾਕਾ ਸ਼ਾਹਿਦਾਂ ਵ ਮੁਬਸ਼ਿਰਾਂ ਵ ਨਜ਼ੀਰਾਂ ਵ ਦਾਈਆਂ ਇਲੱਲਾਹਿ ਬਿਇਜ਼ਨਿਹਿ ਵ ਸਿਰਾਜਾਂ ਮੁਨੀਰਾਂ। ਅੱਲਾ ਸੁਬਹਾਨਹੁ ਵ ਤਾਲਾ ਆਪ ਦੀ ਅਜ਼ਮਤ, ਆਪ ਦਾ ਮੁਕਾਮ, ਆਪ ਦਾ ਮਰਤਬਾ ਕਿਤਾਬੇ ਹੁਦਾ ਕੁਰਾਨੇ ਮਜੀਦ ਅੱਲਾਹ ਤਾਲਾ ਦੀਆਂ ਗਵਾਹੀਆਂ। ਅੱਲਾਹ ਰੱਬੁਲ ਇੱਜ਼ਤ ਇਰਸ਼ਾਦ ਫਰਮਾ ਰਹੇ ਨੇ, ਲਕਦ ਜਾਅਕੁਮ ਰਸੂਲੁਮ ਮਿਨ ਅਨਫੁਸਿਕੁਮ ਅਜ਼ੀਜ਼ੁਨ ਅਲੈਹਿ ਮਾ ਅਨਿਤੁਮ ਹਰੀਸੁਨ ਅਲੈਕੁਮ ਬਿਲ ਮੋਮਿਨੀਨਾ ਰਊਫੁਰ ਰਹੀਮ। ਫਰਮਾਇਆ ਕਾਇਨਾਤ ਦੇ ਲੋਗੋ, ਮੈਨੂੰ ਆਪਣੀ ਜ਼ਾਤ ਦੀ ਕਸਮ ਲੱਗੇ, ਤੁਹਾਡੀਆਂ ਜਾਨਾਂ ਵਿੱਚੋਂ, ਇਨਸਾਨੀ ਨਸਲ ਵਿੱਚੋਂ, ਜਿਨਸੇ ਬਸ਼ਰੀਅਤ ਵਿੱਚੋਂ ਮੈਂ ਆਪਣੇ ਆਖਰੀ ਪੈਗੰਬਰ, ਆਪਣੇ ਆਖਰੀ ਰਸੂਲ, ਆਪਣੇ ਪਿਆਰੇ ਹਬੀਬ ਜਨਾਬ ਮੁਹੰਮਦ ਸੱਲੱਲਾਹੁ ਤਾਲਾ ਅਲੈਹਿ ਵਾਲਿ ਵਸੱਲਮ ਨੂੰ ਇਸ ਕਾਇਨਾਤ ਅੰਦਰ ਮਬੂਸ ਫਰਮਾ ਦਿੱਤਾ। ਆਪ ਖੈਰ ਖਾ ਬਣ ਕੇ ਸਾਰੀ ਕਾਇਨਾਤ ਅੰਦਰ ਇਨਸਾਨੀਅਤ ਦੇ ਸਭ ਤੋਂ ਜ਼ਿਆਦਾ ਹਮਦਰਦ ਬਣ ਕੇ ਇਸ ਕਾਇਨਾਤ ਅੰਦਰ ਤਸ਼ਰੀਫ ਲਿਆਏ। ਅੱਲਾ ਸੁਬਹਾਨਹੁ ਵਤਾਲਾ ਆਪ ਦੀਆਂ ਅਜ਼ਮਤਾਂ ਬਿਆਨ ਫਰਮਾ ਰਹੇ ਨੇ ਕਿਤਾਬੇ ਹੁਦਾ ਕੁਰਾਨੇ ਮਜੀਦ ਦਾ ਇੱਕ ਹੋਰ ਮੁਕਾਮ। ਅੱਲਾ ਸੁਬਹਾਨਹੁ ਵਤਾਲਾ ਇਰਸ਼ਾਦ ਫਰਮਾਉਂਦੇ ਨੇ, ਫਰਮਾਇਆ ਵਾ ਮਾ ਅਰਸਲਨਾਕਾ ਇਲਾ ਰਹਿਮਤਲ ਲਿਲ ਆਲਮੀਨ। ਫਰਮਾਇਆ ਕਾਇਨਾਤ ਦੇ ਲੋਗੋ, ਅਸਾਂ ਆਪਣੇ ਪਿਆਰੇ ਹਬੀਬ ਅਲੈਹਿ ਸਲਾਤੁ ਸਲਾਮ ਨੂੰ ਤਮਾਮ ਜਹਾਨਾਂ ਵਾਸਤੇ ਬਾਇਸ਼ ਰਹਿਮਤ ਬਣਾਇਆ, ਬਾਇਸ਼ ਬਰਕਤ ਬਣਾਇਆ। ਆਪ ਦਾ ਵਜੂਦ ਪਾਕ ਵੀ ਬਾਇਸ਼ ਰਹਿਮਤ ਏ, ਆਪ ਦਾ ਨਿਜ਼ਾਮ ਵੀ ਬਾਇਸ਼ ਬਰਕਤ ਏ, ਸਰਵਰੇ ਕਾਇਨਾਤ ਅਲੈਹਿ ਸਲਾਤੁ ਸਲਾਮ ਦੇ ਯਦੈਨੇ ਪਾਕ ਵੀ ਬਾਇਸ਼ ਬਰਕਤ ਨੇ। ਅੱਲਾ ਸੁਬਹਾਨਹੁ ਵਤਾਲਾ ਨੇ ਕੈਸੀਆਂ ਅਜ਼ਮਤਾਂ ਅਤਾ ਫਰਮਾਈਆਂ, ਹਜ਼ਰਤ ਸ਼ੈਖੁਲ ਕੁਰਾਨ ਆਪਣੀਆਂ ਮੁਹੱਬਤਾਂ ਨਿਛਾਵਰ ਕਰ ਗਏ। ਫਰਮਾਉਂਦੇ ਨੇ, ਆਇਆ ਮੁਜ਼ੰਮਿਲ ਆਇਆ ਮੁਦੱਸਰ ਤਾਹਾ ਆਇਆ ਯਾਸੀਨ ਆਇਆ। ਮਾਸ਼ਾਅੱਲਾ ਮਦਾਹ ਰਸਾਲ ਤੇ ਮਾਬ ਕਾਰੀ ਅਬਦੁਲ ਵਹਾਬ ਸਿੱਦੀਕੀ ਸਾਹਿਬ ਮਾਸ਼ਾਅੱਲਾ ਤਸ਼ਰੀਫ ਲਏ ਨੇ। ਇਨਸ਼ਾਅੱਲਾ ਬਾਦਸ਼ਾਹ ਮਤਲਬ ਤੁਹਾਨੂੰ ਹੁਣੇ ਨਜ਼ਮ ਤੇ ਨਾਜ਼ ਸੁਣਾਉਂਦੇ ਨੇ ਮਾਸ਼ਾਅੱਲਾ। ਹੈ
ਮਾਸ਼ਾਅੱਲਾ ਉਮਰੇ ਦੇ ਸਫ਼ਰ ਤੋਂ ਅੱਲਾਹ ਤਾਲਾ ਨੇ ਇਹਨਾਂ ਨੂੰ ਆਪਣੀ ਖਾਸ ਰਹਿਮਤ ਫਰਮਾ ਕੇ ਉਮਰੇ ਦੀ ਸਾਦਤ ਅਦਾ ਫਰਮਾਈ ਹੈ। ਉਮਰੇ ਦੇ ਸਫ਼ਰ ਤੋਂ ਵਾਪਸ ਆਏ ਨੇ, ਅੱਜ ਇਨਸ਼ਾਅੱਲਾ ਯਾਦ ਤਾਜ਼ਾ ਕਰਨਗੇ। ਅੱਲਾਹ ਤਾਲਾ ਇਹਨਾਂ ਦਾ ਸਫ਼ਰ ਕਬੂਲ ਫਰਮਾਏ ਔਰ ਮੇਰੇ ਸਮੇਤ ਜਿੰਨੇ ਅੱਲਾਹ ਦੇ ਘਰ ਅੰਦਰ ਬੈਠੇ ਹੋ, ਜਿਹੜਾ ਜਿਹੜਾ ਇਹਦੇ ਤੋਂ ਮਹਿਰੂਮ ਹੈ, ਅੱਲਾਹ ਸਾਰਿਆਂ ਨੂੰ ਆਪਣੇ ਘਰ ਦੀ ਜ਼ਿਆਰਤ ਕਰਨ ਦੀ ਤੌਫੀਕ ਅਤਾ ਫਰਮਾਏ। ਤੋ ਮੈਂ ਅਰਜ਼ ਕਰ ਰਿਹਾ ਸਾਂ, ਹਜ਼ਰਤ ਸ਼ੇਖ ਉਲ ਕੁਰਾਨ ਕਹੋ ਰਹਿਮਤੁਲਾਹ ਤਾਲਾ ਅਲੈ, ਅੱਲਾਹ ਤੇਰਾ ਮਰਦੇ ਕਲੰਦਰ ਤੇਰਾ ਵਲੀ ਸ਼ੇਖੂਪੁਰੇ ਦੀ ਸਰਜ਼ਮੀਨ ਅੰਦਰ ਆਰਾਮ ਫਰਮਾ ਰਿਹਾ। ਅੱਲਾਹ ਉਹਨਾਂ ਦੀ ਕਬਰ 'ਤੇ ਕਰੋੜਾਂ ਰਹਿਮਤਾਂ ਦੀ ਬਰਖਾ ਨਾਜ਼ਿਲ ਫਰਮਾ। ਫਰਮਾਉਂਦੇ ਨੇ ਆਇਆ ਮੁਜ਼ੰਮਿਲ ਆਇਆ ਮੁਦੱਸਰ ਤਾਹਾ ਆਇਆ ਯਾਸੀਨ ਆਇਆ ਸਾਕੀ ਤਿਸਿਆਂ ਦਾ ਦਰਦੀ ਭੁੱਖਿਆਂ ਦਾ ਬਣ ਰਹਿਮਤੁਲਿਲ ਆਲਮੀਨ ਆਇਆ ਬਸ਼ੀਰ ਨਜ਼ੀਰ ਬਦਰੇ ਮੁਨੀਰ ਆਇਆ ਰੱਬ ਕੱਲਿਆ ਤੇ ਨੂਰੇ ਮੁਬੀਨ ਆਇਆ ਕਸਮ ਖੁਦਾ ਦੀ ਪੁੱਛ ਹੁਸੈਨ ਕੋਲੋਂ ਸਾਰੀ ਦੁਨੀਆ ਤੋਂ ਵੱਧ ਹੁਸੀਨ ਆਇਆ ਉੱਚੀ ਸ਼ਾਨ ਵਾਲਾ ਉੱਚੀ ਆਨ ਵਾਲਾ ਸਾਨੂੰ ਖਬਰ ਹੈ ਮਿਲੀ ਏ ਪੈਗੰਬਰਾਂ ਤੂੰ ਜ਼ਮੀਨ ਵਾਲਿਆਂ ਦੀ ਲੋਗੋ ਕੀ ਗੱਲ ਕਰਨੀ ਸ਼ਾਨ ਲੰਘ ਗਈ ਏ ਅੱਗੇ ਅੰਬਰਾਂ ਤੂੰ ਹੁਸੈਨ ਹੁਬ ਰਸੂਲ ਵਾਲੀ ਮਿਲੇ ਜਿਸ ਨੂੰ ਮੈਂ ਵੇਖਾਂ ਕੌਣ ਵਧੇ ਉਹਦੇ ਨੰਬਰਾਂ ਤੂੰ। ਅੱਲਾ ਸੁਬਹਾਨਾ ਹੁਆ ਤਾਲਾ ਨੇ ਆਪ ਨੂੰ ਐਸੀ ਅਜ਼ਮਤ ਐਸਾ ਮੁਕਾਮ ਐਸਾ ਮਰਤਬਾ ਅਤਾ ਫਰਮਾਇਆ। ਸਹੀ ਬੁਖਾਰੀ ਦੀ ਹਦੀਸ ਹੈ ਇਮਾਮ ਕਾਇਨਾਤ ਜਨਾਬ ਮੁਹੰਮਦ, ਯਾਰ ਆਪ ਦਾ ਨਾਮੇ ਪਾਕ ਆਏ ਤੇ ਦਰੂਦ ਪਾਕ ਦੀ ਆਵਾਜ਼ ਇੰਨੀ ਮਦਮ ਇੰਨੀ ਆਸਤਾ, ਜ਼ਰਾ ਗੱਜ ਵੱਜ ਕੇ ਬੁਲੰਦ ਆਵਾਜ਼ ਨਾਲ ਕਵੋ ਸੱਲੱਲਾਹੋ ਅਲੈਹ ਵਾਲਿਹ ਵਸੱਲਮ। ਇਮਾਮ ਕਾਇਨਾਤ ਅਲੈਹਿ ਸਲਾਤੁ ਵਸਲਾਮ ਜੱਗਾਂ ਦੇ ਪੀਰ ਜਨਾਬ ਮੁਹੰਮਦ ਸੱਲੱਲਾਹੁ ਅਲੈਹਿ ਵਾਲਿਹਿ ਵਸੱਲਮ ਜਦੋਂ ਆਪ ਦਾ ਨਾਮੇ ਪਾਕ ਆਏ, ਆਪ ਦਾ ਇਸਮੇ ਗ੍ਰਾਮੀ ਆਏ, ਜਿਹੜਾ ਇਮਾਨ ਵਾਲਾ ਮੁਹੱਬਤ ਨਾਲ ਮਿਠਾਸ ਨਾਲ ਬੜੀ ਸ਼ਫਕਤ ਨਾਲ ਬੜੀ ਅਕੀਦਤ ਨਾਲ ਬੜੀ ਉਨਸੀਅਤ ਨਾਲ ਆਪ ਦੀ ਜ਼ਾਤੇ ਵਾਲਾ ਸਿਫਾਤ ਤੇ ਦਰੂਦੇ ਪਾਕ ਪੜ੍ਹਦਾ ਔਰ ਜੱਗਾਂ ਦੇ ਪੀਰ ਅਲੈਹਿ ਸਲਾਤੁ ਵਸਲਾਮ ਇਰਸ਼ਾਦ ਫਰਮਾਉਂਦੇ ਨੇ, ਫਰਮਾਇਆ ਕਿਆਮਤ ਦਾ ਦਿਨ ਹੋਏਗਾ ਅੱਲਾਹ ਤਾਲਾ ਇਮਾਨ ਵਾਲਿਆਂ ਨੂੰ ਮੁਤਾਕੀਨ ਪਰਹੇਜ਼ਗਾਰ ਅੱਲਾ ਦੀ ਬਾਰਗਾਹ ਅੰਦਰ ਪੇਸ਼ ਹੋਣਗੇ, ਅੱਲਾ ਜੰਨਤ ਦਾ ਦਾਖਲਾ ਤਾ ਫਰਮਾਏਗਾ। ਫਰਮਾਇਆ ਜੰਨਤ ਅੰਦਰ ਮੇਰੇ ਸਭ ਤੋਂ ਜ਼ਿਆਦਾ ਕਰੀਬ ਔਰ ਮੇਰਾ ਹਮਸਾਇਆ ਉਹ ਹੋਏਗਾ ਜਿਹੜਾ ਕਸਰਤ ਨਾਲ ਮੇਰੇ ਤੇ ਦਰੂਦੇ ਪਾਕ ਪੜ੍ਹਨ ਵਾਲਾ ਹੋਏਗਾ। ਔਰ ਇਹ ਗੱਲ ਤੇ ਮੁਖਾਲਫਾਂ ਨੇ ਵੀ ਲਿਖੀ ਹੈ, ਮੁੱਲਾ ਅਲੀ ਕਾਰੀ ਮਿਸ਼ਕਾ ਸ਼ਰੀਫ ਦੀ ਸ਼ਰ੍ਹਾ ਅੰਦਰ ਲਿਖਦੇ ਨੇ, ਕਹਿੰਦੇ ਨੇ ਕਿਆਮਤ ਦਾ ਦਿਨ ਹੋਏਗਾ ਅੱਲਾਹ ਤਾਲਾ ਦੀ ਜੰਨਤ ਅੰਦਰ ਅਸਹਾਬੁਲ ਹਦੀਸ ਜਾਣਗੇ, ਅਹਲੇ ਹਦੀਸ ਨੂੰ ਅੱਲਾਹ ਤਾਲਾ ਆਪਣੀ ਜੰਨਤ ਦਾ ਦਾਖਲਾ ਅਤਾ ਕਰੇਗਾ, ਸਰਵਰੇ ਕਾਇਨਾਤ ਦਾ ਕੁਰਬ ਅਤਾ ਕਰੇਗਾ, ਆਪ ਦੀ ਹਮਸਾਇਗੀ ਅਤਾ ਕਰੇਗਾ। ਸਵਾਲ ਕਰਨ ਵਾਲਾ ਸਵਾਲ ਕਰਦਾ ਇਹਦੀ ਵਜ੍ਹਾ ਕੀ ਹੈ, ਫਰਮਾਇਆ ਇਹਦੀ ਵਜ੍ਹਾ ਇਹ ਵੇ ਜਦੋਂ ਆਪ ਦਾ ਨਾਮੇ ਪਾਕ ਆਉਂਦਾ, ਅਹਲੇ ਹਦੀਸ ਦਰੂਦੇ ਪਾਕ ਪੜ੍ਹਦਾ, ਜਦੋਂ ਆਪ ਦਾ ਨਾਮੇ ਪਾਕ ਲਿਖਦਾ, ਨਾਲ ਆਪ ਦੇ ਨਾਮੇ ਪਾਕ ਤੇ ਦਰੂਦੇ ਪਾਕ ਲਿਖਦਾ, ਦਰੂਦੋ ਸਲਾਮ ਦੀ ਬਰਕਤ ਦੀ ਵਜ੍ਹਾ ਨਾਲ ਅੱਲਾ ਸੁਬਹਾਨਾ ਹੁਆ ਤਾਲਾ ਇਹਨਾਂ ਨੂੰ ਜੰਨਤ ਦਾ ਦਾਖਲਾ ਵੀ ਅਤਾ ਕਰੇਗਾ ਔਰ ਜੰਨਤ ਦੇ ਅੰਦਰ ਆਪ ਦੀ ਰਫਾਕਤ ਵੀ ਅਤਾ ਫਰਮਾਏਗਾ। ਅੱਲਾ ਸੁਬਹਾਨਾ ਹੁਆ ਤਾਲਾ ਨੇ ਆਪ ਅਲੈਹਿ ਸਲਾਤੁ ਵਸਲਾਮ ਨੂੰ ਅਜ਼ਮਤ ਅਤਾ ਫਰਮਾਈ ਹੈ। ਮਾਸ਼ਾ ਅੱਲਾ ਉਸਤਾਜ਼ੁਲ ਉਲਾਮਾ ਮੁਫੱਕਰ ਇਸਲਾਮ ਹਜ਼ਰਤ ਮੌਲਾਨਾ ਹਾਫਿਜ਼ ਅਬਦੁਲ ਗਫੂਰ ਤਾਹਿਰ ਸਾਹਿਬ, ਮਾਸ਼ਾ ਅੱਲਾ ਨਾਇਬ ਨਾਜ਼ਮੇ ਆਲਾ ਮਰਕਜ਼ੀ ਜਮੀਅਤ ਅਹਲੇ ਹਦੀਸ ਪੰਜਾਬ, ਮੇਰੇ ਨਾਲ ਬਾਈਂ ਤਰਫ ਤਸ਼ਰੀਫ ਫਰਮਾ ਨੇ। ਅੱਲਾ ਸੁਬਹਾਨਾ ਹੁਆ ਤਾਲਾ ਇਹਨਾਂ ਦੀ ਆਮਦ ਆਪਣੀ ਬਾਰਗਾਹ ਅੰਦਰ ਕਬੂਲੋ ਮਨਜ਼ੂਰ ਫਰਮਾਏ ਔਰ ਨੌਜਵਾਨ ਖਤੀਬ ਮੁਕਰਰ ਦਿਲ ਪਜ਼ੀਰ ਵਾਇਜ਼ ਦਿਲ ਨਸ਼ੀ ਹਜ਼ਰਤ ਮੌਲਾਨਾ ਮੁਹੰਮਦ ਜ਼ਕਰੀਆ ਚੀਮਾ ਸਾਹਿਬ ਮਾਸ਼ਾਅੱਲਾ ਉਹ ਵੀ ਤਸ਼ਰੀਫ ਫਰਮਾ ਨੇ। ਉਲਾਮਾ ਦੀ ਕਸੀਰ ਤਾਦਾਦ ਏ, ਇਨਸ਼ਾਅੱਲਾ ਤੁਹਾਡੇ ਨਾਲ ਆਪਣੇ ਆਪਣੇ ਵਕਤ 'ਤੇ ਹਮ ਕਲਾਮ ਹੋਣਗੇ। ਆਪਣਾ ਹਿੱਸਾ ਡਾਲਣ ਦੀ ਗਰਜ਼ ਨਾਲ ਹਜ਼ਰਤ ਮੌਲਾਨਾ
ਹਾਫਿਜ਼ ਮੁਜ਼ੰਮਲ ਉਦੀਨ ਸਾਹਿਬ ਦੇ ਹੁਕਮ 'ਤੇ ਮੈਂ ਤੁਹਾਡੇ ਸਾਹਮਣੇ ਬੈਠਾਂ, ਆਪਣੀ ਬਾਤ ਨੂੰ ਇਖਤਿਤਾਮ ਦੀ ਤਰਫ ਲਿਜਾਣਾ ਚਾਹੁੰਦਾ। ਸਰਵਰੇ ਕਾਇਨਾਤ ਅਲੈਹਿ ਸਲਾਤੁ ਵਸਲਾਮ ਦੀ ਅਜ਼ਮਤ, ਆਪ ਦੀ ਜ਼ਾਤ, ਆਪ ਦੇ ਮੌਜੂਜ਼ਾਤ, ਆਪ ਦੇ ਅਸਹਾਬ, ਆਪ ਦੀਆਂ ਅਜ਼ਵਾਜ, ਗਰਜ਼ੇ ਕੇ ਹਰ ਹਵਾਲੇ ਨਾਲ ਅੱਲਾਹ ਤਾਲਾ ਨੇ ਜਿਹੜਾ ਆਪ ਨੂੰ ਮੁਕਾਮ ਅਤਾ ਕੀਤਾ ਹੈ ਕਾਇਨਾਤ ਅੰਦਰ ਕਿਸੇ ਦੂਸਰੇ ਨੂੰ ਮਿਲਿਆ ਨਹੀਂ। ਸਹੀ ਬੁਖਾਰੀ ਦੀ ਹਦੀਸ, ਇਮਾਮ ਕਾਇਨਾਤ ਅਲੈਹਿ ਸਲਾਤੁ ਵਸਲਾਮ ਤਸ਼ਰੀਫ ਫਰਮਾ, ਸਹਾਬਾ ਫਰਮਾਉਂਦੇ ਨੇ ਅੱਲਾਹ ਨੇ ਆਪ ਨੂੰ ਐਸੇ ਮੌਜੂਜ਼ਾਤ ਅਤਾ ਕੀਤੇ ਨੇ, ਅੱਲਾਹ ਤਾਲਾ ਨੇ ਐਸੀ ਅਜ਼ਮਤ ਅਤਾ ਫਰਮਾਈ ਹੈ। ਔਰ ਸ਼ਰਾ ਮੁਸਲਿਮ ਅੰਦਰ ਇਮਾਮ ਨਵੀ ਰਹਿਮਤੁਲਾਹ ਤਾਲਾ ਅਲੈਹ ਨੇ ਨਕਲ ਫਰਮਾਇਆ, ਅੱਲਾਹ ਤਾਲਾ ਨੇ ਤਮਾਮ ਅੰਬਈਆ ਆਪਣੇ ਤਮਾਮ ਰਸੂਲਾਂ ਨੂੰ ਜਿਹੜੇ ਮੌਜੂਜ਼ਾਤ ਅਤਾ ਫਰਮਾਏ ਨੇ ਉਹਨਾਂ ਸਾਰਿਆਂ ਨੂੰ ਜਮ੍ਹਾਂ ਕਰ ਲਿਆ ਜਾਏ, ਉਹਨਾਂ ਸਾਰਿਆਂ ਦੇ ਬਰਾਬਰ ਔਰ ਉਹਨਾਂ ਸਾਰਿਆਂ ਤੋਂ ਫਿਰ ਜ਼ਿਆਦਾ ਅੱਲਾਹ ਤਾਲਾ ਨੇ ਉਹ ਸਾਰੇ ਮੌਜੂਜ਼ਾਤ ਇੱਕ ਪਾਸੇ, ਸਰਵਰੇ ਕਾਇਨਾਤ ਦੀ ਜ਼ਾਤੀ ਅਕਦਸ ਨੂੰ ਅੱਲਾਹ ਨੇ ਜਿਹੜੇ ਮੌਜੂਜ਼ਾਤ ਅਤਾ ਫਰਮਾਏ ਨੇ ਉਹ ਦੂਸਰੇ ਪਾਸੇ, ਫਰਮਾਇਆ ਤਮਾਮ ਅੰਬਈਆ ਦੇ ਤਮਾਮ ਮੌਜੂਜ਼ੇ ਔਰ ਉਹਨਾਂ ਤੋਂ ਕਈ ਗੁਣਾ ਜ਼ਿਆਦਾ ਅੱਲਾਹ ਤਾਲਾ ਨੇ ਆਪ ਨੂੰ ਮੌਜੂਜ਼ਾਤ ਨਾਲ ਨਵਾਜ਼ਿਆ। ਔਰ ਇਮਾਮ ਨਵੀ ਰਹਿਮਤੁਲਾਹ ਤਾਲਾ ਅਲੈਹ ਨੇ ਸ਼ਰਾ ਮੁਸਲਮ ਮੁਕੱਦਮਾ ਸਹੀ ਮੁਸਲਮ ਅੰਦਰ ਲਿਖਿਆ ਕਿ ਸਰਵਰੇ ਕਾਇਨਾਤ ਦੇ ਮੌਜੂਜ਼ਾਤ 2, 4, 10, 50, 100, 200 ਨਹੀਂ ਬਲਕਿ ਆਪ ਦੇ ਮੌਜੂਜ਼ਾਤ ਦੀ ਤਾਦਾਦ ਕਮੋ ਬੇਸ਼ 1200 ਹੈ। 1200 ਤੋਂ ਮੁਤਜਾਵਜ਼ ਅੱਲਾਹ ਤਾਲਾ ਨੇ ਆਪ ਨੂੰ ਮੌਜੂਜ਼ਾਤ ਅਤਾ ਫਰਮਾਏ। ਸਹਾਬਾ ਇਕਰਾਮ ਰਿਜ਼ਵਾਨੁੱਲਾਹ ਅਲੈਹਿਮ ਅਜਮਾਈਨ ਫਰਮਾਉਂਦੇ ਨੇ, ਅੱਲਾਹ ਦੇ ਪਿਆਰੇ ਪੈਗੰਬਰ ਜਨਾਬੇ ਮੁਹੰਮਦ ਸੱਲੱਲਾਹੁ ਤਾਲਾ ਅਲੈਹਿ ਵਾਲੀ ਵਸੱਲਮ ਤਸ਼ਰੀਫ ਫਰਮਾ ਆਸਮਾਨ ਵੱਲ, ਜੱਗਾਂ ਦੇ ਪੀਰ ਅਲੈਹਿ ਸਲਾਤੁ ਵਸਲਾਮ ਇਸ ਤਰ੍ਹਾਂ ਆਪਣੀ ਉਂਗਲੀ ਮੁਬਾਰਕ ਉਠਾਉਂਦੇ ਨੇ, ਸ਼ਹਾਦਤ ਦੀ ਉਂਗਲੀ ਆਸਮਾਨ ਵੱਲ ਉੱਠੀ, ਆਸਮਾਨ 'ਤੇ 14ਵੀਂ ਦਾ ਚੰਨ ਪਿਆ ਚਮਕਦਾ, ਹਰ ਪਾਸੇ ਰੋਸ਼ਨੀਆਂ, ਹਰ ਪਾਸੇ ਨੂਰ, ਹਰ ਪਾਸੇ ਬੜਾ ਸੁਹਾਣਾ ਬੜਾ ਪਿਆਰਾ ਮੌਸਮ ਹੈ। ਆਸਮਾਨ ਦਾ ਚੰਨ ਸਾਰੀ ਕਾਇਨਾਤ ਨੂੰ ਰੋਸ਼ਨ ਕਰ ਰਿਹਾ ਅਤੇ ਬਦਰੇ ਮੁਨੀਰ ਸਿਰਾਜੇ ਮੁਨੀਰ ਜਨਾਬੇ ਮੁਹੰਮਦ ਇਸ ਤਰ੍ਹਾਂ ਅੰਗੁਸ਼ਤੇ ਮੁਬਾਰਕ ਦਾ ਆਪਣੇ ਦਸਤੇ ਮੁਬਾਰਕ ਦੀ ਇੱਕ ਉਂਗਲੀ ਦਾ ਇਸ ਤਰ੍ਹਾਂ ਇਸ਼ਾਰਾ ਕੀਤਾ, ਆਸਮਾਨ ਦੇ ਚੰਨ ਦੇ 2 ਟੁਕੜੇ ਹੋ ਗਏ ਨੇ, ਇੱਕ ਪਹਾੜ ਦੇ ਸੱਜੇ ਪਾਸੇ, ਦੂਸਰਾ ਪਹਾੜ ਦੇ ਖੱਬੇ ਪਾਸੇ। ਆਸਮਾਨ ਦਾ ਚੰਨ 2 ਟੁਕੜੇ ਅੰਦਰ ਵੱਟ ਗਿਆ, 2 ਗਰੋਵਾਂ ਅੰਦਰ ਵੱਟ ਗਿਆ, ਇੱਕ ਪਹਾੜ ਦੇ ਇੱਕ ਜਾਨਬ, ਦੂਸਰਾ ਦੂਸਰੀ ਜਾਨਬ। ਇਮਾਮ ਕਾਇਨਾਤ ਅਲੈਹਿ ਸਲਾਤੁ ਵਸਲਾਮ ਦੀ ਉਂਗਲੀ ਮੁਬਾਰਕ ਉੱਠਣ ਦੀ ਦੇਰ ਹੈ, ਅੱਲਾਹ ਨੇ ਮੌਜੂਜ਼ਾ ਅਤਾ ਕੀਤਾ, ਆਸਮਾਨ ਦੇ ਚੰਨ ਦੇ 2 ਟੁਕੜੇ ਫਰਮਾ ਦਿੱਤੇ ਨੇ। ਕੈਸਾ ਮੌਜੂਜ਼ਾ! ਉਹ ਮੱਕੇ ਵਾਲੇ ਔਰ ਸਰਵਰੇ ਕਾਇਨਾਤ ਦਾ ਇਨਕਾਰ ਕਰਨ ਵਾਲੇ ਯਹੂਦੋ ਨਿਸਾਰਾ ਅਤੇ ਅਹਲੇ ਕਿਤਾਬ ਅਤੇ ਮੁਸ਼ਰਕ ਦੇ ਕਾਫਰ ਕਹਿੰਦੇ ਨੇ, ਇਮਾਮ ਕਾਇਨਾਤ ਅਲੈਹਿ ਸਲਾਤੁ ਵਸਲਾਮ ਅੱਖਾਂ 'ਤੇ ਜਾਦੂ ਕਰ ਦਿੱਤਾ। ਸਰਵਰੇ ਕਾਇਨਾਤ ਅਲੈਹਿ ਸਲਾਤੁ ਵਸਲਾਮ ਨੂੰ ਇਹ ਅੱਲਾਹ ਤਾਲਾ ਨੇ ਇਮਾਮ ਕਾਇਨਾਤ ਅਲੈਹਿ ਸਲਾਤੁ ਵਸਲਾਮ ਨੂੰ ਇਹ ਸਲਾਹੀਅਤ ਅਤਾ ਫਰਮਾਈ ਹੈ। ਸਰਵਰੇ ਕਾਇਨਾਤ ਅਲੈਹਿ ਸਲਾਤੁ ਵਸਲਾਮ ਲੋਕਾਂ ਦੀਆਂ ਨਜ਼ਰਾਂ 'ਤੇ ਜਾਦੂ ਕਰ ਦਿੰਦੇ ਨੇ। ਅਸਤਗਫਿਰੁੱਲਾ ਮਾਜ਼ੱਲਾ ਸੁਮਾ ਮਾਜ਼ੱਲਾ। ਆਪ ਦੀ ਉਂਗਲੀ ਮੁਬਾਰਕ ਉੱਠੀ, ਆਸਮਾਨ ਦੇ ਚੰਨ ਦੇ 2 ਟੁਕੜੇ ਹੋ ਗਏ ਅਤੇ ਸਾਰੇ ਸਿਰ ਜੋੜ ਕੇ ਬਹਿ ਗਏ, ਸਾਰੇ ਇਕੱਠੇ ਹੋ ਕੇ ਬਹਿ ਗਏ। ਕਹਿਣ ਲੱਗੇ, ਓਏ ਅਗਰ ਜਾਦੂਗੜ ਹੁੰਦਾ ਜ਼ਮੀਨ ਦੀਆਂ ਚੀਜ਼ਾਂ 'ਤੇ ਉਹਦਾ ਜਾਦੂ ਚੱਲ ਜਾਂਦਾ, ਅੱਲਾਹ ਦੇ ਆਸਮਾਨ 'ਤੇ ਚਮਕਣ ਵਾਲੇ ਚੰਨ 'ਤੇ ਕਿਸੇ ਜਾਦੂਗਰ ਦਾ ਜਾਦੂ ਚੱਲ ਸਕਦਾ? ਫਰਮਾਇਆ, ਆਸਮਾਨ 'ਤੇ ਕਿਸੇ ਦਾ ਜਾਦੂ ਨਹੀਂ ਜੇ ਚੱਲ ਸਕਦਾ। ਇਹ ਤਾਂ ਅੱਲਾਹ ਨੇ ਆਪ ਨੂੰ ਸਦਾਕਤ ਅਤਾ ਫਰਮਾਈ ਹੈ, ਆਪ ਨੂੰ ਸ਼ਰਾਫਤ ਅਤਾ ਫਰਮਾਈ ਹੈ, ਆਪ ਨੂੰ ਕਾਇਨਾਤ ਦੀ ਇਮਾਮਤ ਅਤਾ ਫਰਮਾਈ ਹੈ, ਅੱਲਾਹ ਨੇ ਮੌਜੂਜ਼ਾਤ ਨਾਲ ਨਵਾਜ਼ਿਆ। ਔਰ ਮੇਰੇ ਬਜ਼ੁਰਗ ਆਪਣੀ ਮੁਹੱਬਤ ਨਿਛਾਵਰ ਕਰ ਗਏ, ਫਰਮਾਉਂਦੇ ਨੇ, ਮੇਰਾ ਨਬੀ ਇੰਜ ਸੱਜੇ ਨਬੀਆਂ ਸਾਰਿਆਂ ਦੇ ਵਿੱਚ ਜਿਵੇਂ ਚੰਨ ਪਿਆ ਸੱਜਦਾ ਏ ਤਾਰਿਆਂ ਦੇ ਵਿੱਚ। ਓਏ ਮੇਰਾ ਨਬੀ ਇੰਜ ਸੱਜੇ ਨਬੀਆਂ ਸਾਰਿਆਂ ਦੇ ਵਿੱਚ
ਜਿਵੇਂ ਚੰਨ ਪਿਆ ਸੱਜਦਾ ਏ ਤਾਰਿਆਂ ਦੇ ਵਿੱਚ, ਓਏ ਮੇਰੇ ਆਕਾ ਦੀ ਸ਼ਾਨ ਦਾ ਤੇ ਹੋਇਆ ਕੋਈ ਨਾ, ਮੇਰੇ ਮਦਨੀ ਦੀ ਸ਼ਾਨ ਦਾ ਤੇ ਹੋਇਆ ਕੋਈ ਨਾ, ਮੇਰੇ ਮੱਕੀ ਦੀ ਸ਼ਾਨ ਦਾ ਤੇ ਹੋਇਆ ਕੋਈ ਨਾ। ਚੰਨ ਤੋੜ ਕੇ ਵਖਾਵੇ ਜੋ ਇਸ਼ਾਰਿਆਂ ਦੇ ਵਿੱਚ, ਮੇਰਾ ਨਬੀ ਇੰਜ ਸੱਜੇ ਨਬੀਆਂ ਸਾਰਿਆਂ ਦੇ ਵਿੱਚ, ਜਿਵੇਂ ਚੰਨ ਪਿਆ ਸੱਜਦਾ ਏ ਤਾਰਿਆਂ ਦੇ ਵਿੱਚ, ਮੇਰੀ ਮੁੱਠੀ ਵਿੱਚ ਕੀ ਅਬੂ ਜਾਲ ਪੁੱਛਦਾ, ਮੇਰੀ ਮੁੱਠੀ ਵਿੱਚ ਕੀ ਅਬੂ ਜਾਲ ਪੁੱਛਦਾ, ਰੋੜਾਂ ਦਿੱਤੀਆਂ ਗਵਾਈਆਂ ਲੋਕਾਂ ਸਾਰਿਆਂ ਦੇ ਵਿੱਚ। ਇਮਾਮ ਕਾਇਨਾਤ ਅਲੈਹਿ ਸਲਾਤੁ ਵਸਲਾਮ ਤਸ਼ਰੀਫ ਫਰਮਾ, ਆਪ ਦੀ ਖਿਦਮਤ ਅੰਦਰ ਅਮਰ ਬਿਨ ਹਿਸ਼ਾਮ, ਜਿਹਨੂੰ ਅਬੂ ਜਾਲ ਕਿਹਾ ਜਾਂਦਾ ਹੈ, ਹੱਥ ਅੰਦਰ ਕਿੰਕਰੀਆਂ ਪਕੜੀਆਂ ਨੇ, ਰੋੜ ਪਕੜੇ ਨੇ, ਆਪ ਦੀ ਖਿਦਮਤ ਅਕਦਸ ਅੰਦਰ ਆਇਆ ਤੇ ਆ ਕੇ ਕਹਿੰਦਾ, ਇਹ ਅਬਦੁੱਲਾ ਦੇ ਚੰਨ ਅਬਦੁਲ ਮੁਤਲਬ ਦੇ ਪੋਤੇ ਆਮਿਨਾ ਦੇ ਲਾਲ, ਮੈਨੂੰ ਦੱਸ ਮੇਰੀ ਮੁੱਠ ਅੰਦਰ ਕੀ ਏ। ਤੇ ਆਪ ਦਾ ਮੁਕਾਮ, ਆਪ ਦਾ ਮਰਤਬਾ ਸਿੱਦੀਕੀ ਸਾਹਿਬ, ਮਾਸ਼ਾਅੱਲਾ, ਆਪ ਦੀ ਅਸਮਤ। ਸਰਵਰੇ ਕਾਇਨਾਤ ਅਲੈਹਿ ਸਲਾਤੁ ਵਸਲਾਮ ਇਰਸ਼ਾਦ ਫਰਮਾਉਂਦੇ ਨੇ, ਮੈਂ ਦੱਸਾਂ ਜਾਂ ਜੋ ਮੁੱਠ ਅੰਦਰ ਪਕੜਿਆ ਉਹੋ ਹੀ ਬੋਲ ਕੇ ਦੱਸ ਦੇ। ਇਮਾਮ ਕਾਇਨਾਤ ਅਲੈਹਿ ਸਲਾਤੁ ਵਸਲਾਮ ਅਜੇ ਹੁਕਮ ਨਹੀਂ ਫਰਮਾਇਆ, ਆਪਣੀ ਜ਼ੁਬਾਨੇ ਅਕਦਸ ਤੋਂ, ਆਪਣੀ ਜ਼ੁਬਾਨੇ ਮੁਬਾਰਕ ਤੋਂ ਅਜੇ ਫੁੱਲ ਜੁਦਾ ਕੀਤੇ ਨੇ, ਉਹਦੀ ਹੱਥ ਅੰਦਰ ਪਕੜੇ ਹੋਏ ਰੋਡ ਤੇ ਕਿੰਕਰੀਆਂ, ਉਹਨਾਂ ਵਿੱਚੋਂ ਆਵਾਜ਼ ਆ ਰਹੀ ਹੈ, ਅਸ਼ਹਾਦੁ ਅੱਲਾ ਇਲਾਹਾ ਇਲਾਲਾ ਵਾਹਦਹੁ ਲਾ ਸ਼ਰੀਕ ਲਾ, ਵਾ ਅਸ਼ਹਾਦੁ ਅੱਲਾ ਮੁਹੰਮਦਨ ਅਬਦੁਹੁ ਵਾ ਰਸੂਲਹੁ। ਕੈਸੀ ਅਜ਼ਮਤ ਤੇ ਕੈਸਾ ਮੁਕਾਮ ਤੇ ਕੈਸਾ ਮਰਤਬਾ ਅੱਲਾ ਸੁਬਹਾਨਾ ਹੁਆ ਤਾਲਾ ਨੇ ਆਪਣੇ ਪਿਆਰੇ ਹਬੀਬ ਅਲੈਹਿ ਸਲਾਤੁ ਵਸਲਾਮ ਨੂੰ ਅਤਾ ਫਰਮਾਇਆ। ਉਮਲ ਮੋਮਿਨੀਨ ਸਰਵਰੇ ਕਾਇਨਾਤ ਦੀ ਜ਼ੌਜਾ ਮੁਹਤਰਮਾ ਸੈਯਦਾ ਉਮੇ ਸਲਮਾ ਰਜ਼ੀ ਅੱਲਾਹੁ ਤਾਲਾ ਅਨਹਾ ਫਰਮਾਉਂਦੀਆਂ ਨੇ, ਇਮਾਮ ਕਾਇਨਾਤ ਅਲੈਹਿ ਸਲਾਤੁ ਵਸਲਾਮ ਸਫ਼ਰ ਫਰਮਾ ਰਹੇ ਨੇ, ਸਹਰਾ ਦੇ ਇਲਾਕੇ ਦੇ ਅੰਦਰ ਗੈਬੀ ਆਵਾਜ਼ ਆਈ, ਅੱਲਾਹ ਦੇ ਪਿਆਰੇ ਹਬੀਬ ਅਲੈਹਿ ਸਲਾਤੁ ਵਸਲਾਮ ਤੁਹਾਡੇ 'ਤੇ ਅੱਲਾਹ ਦੀਆਂ ਸਲਾਮਤੀਆਂ ਹੋਣ, ਅੱਲਾਹ ਦੀਆਂ ਰਹਿਮਤਾਂ ਹੋਣ, ਅੱਲਾਹ ਦੀਆਂ ਬਰਕਤਾਂ ਹੋਣ। ਸਰਵਰੇ ਕਾਇਨਾਤ ਅਲੈਹਿ ਸਲਾਤੁ ਵਸਲਾਮ ਮਾਂ ਜੀ ਉਮੇ ਸਲਮਾ ਫਰਮਾਉਂਦੀਆਂ ਨੇ, ਕੋਈ ਨਜ਼ਰ ਨਹੀਂ ਆ ਰਿਹਾ, ਕੋਈ ਇਨਸਾਨ ਨਹੀਂ, ਦੂਰ ਦਰਾਜ ਤੱਕ ਕੋਈ ਬਸ਼ਰ ਨਹੀਂ, ਕੋਈ ਇਨਸਾਨ ਨਜ਼ਰ ਨਹੀਂ ਆਉਂਦਾ, ਆਵਾਜ਼ ਕੀ ਦੀਏ। ਤਲਾਸ਼ ਕਰਦਿਆਂ ਕਰਦਿਆਂ ਆਪ ਅਲੈਹਿ ਸਲਾਤੁ ਵਸਲਾਮ ਨੇ ਵੇਖਿਆ ਇੱਕ ਹੀਰਾ ਨੇ, ਉਹਨੂੰ ਸ਼ਿਕਾਰੀ ਨੇ ਕੈਦ ਕਰਕੇ ਜ਼ੰਜੀਰਾਂ ਪਹਿਨਾ ਕੇ ਰੱਸੀਆਂ ਦੇ ਅੰਦਰ ਬੰਨਿਆ ਹੋਇਆ। ਹਿਰਨ ਜਿਹੜਾ ਇਮਾਮ ਕਾਇਨਾਤ ਅਲੈਹਿ ਸਲਾਤੁ ਵਸਲਾਮ ਦੀ ਖੁਸ਼ਬੂ ਮਹਿਸੂਸ ਕਰਦਾ, ਸਰਵਰੇ ਕਾਇਨਾਤ ਅਲੈਹਿ ਸਲਾਤੁ ਵਸਲਾਮ ਨੂੰ ਵੇਖਦਾ ਅਤੇ ਆਪਣੀ ਜ਼ੁਬਾਨ ਤੋਂ ਇਹ ਹਿਰਨ ਕਹਿ ਰਹੀ ਹੈ, ਅਸਲਾਤੁ ਅਸਲਾਮ ਅਲੈਕਾ, ਇਹ ਅੱਲਾਹ ਦੇ ਪਿਆਰੇ ਹਬੀਬ ਅਲੈਹਿ ਸਲਾਤੁ ਵਸਲਾਮ ਤੁਹਾਡੇ 'ਤੇ ਅੱਲਾਹ ਦੀਆਂ ਸਲਾਮਤੀਆਂ ਹੋਣ, ਅੱਲਾਹ ਦੀਆਂ ਰਹਿਮਤਾਂ ਹੋਣ, ਅੱਲਾਹ ਦੀਆਂ ਬਰਕਤਾਂ ਹੋਣ। ਇਮਾਮ ਕਾਇਨਾਤ ਅਲੈਹਿ ਸਲਾਤੁ ਵਸਲਾਮ ਕਰੀਬ ਗਏ ਅੱਲਾਹ ਦੇ ਪਿਆਰੇ ਹਬੀਬ ਅਲੈਹਿ ਸਲਾਤੁ ਵਸਲਾਮ ਦੇ ਸਾਹਮਣੇ, ਇਹ ਹਿਰਨ ਕੈਦ ਏ, ਹਿਰਨ ਨੂੰ ਬੰਨਿਆ ਹੋਇਆ, ਕੈਦ ਕੀਤਾ ਹੋਇਆ, ਅਤੇ ਜਿਹੜਾ ਸ਼ਿਕਾਰੀ ਏ ਜ਼ਮੀਨ 'ਤੇ ਲੇਟੇ ਹੈ, ਚਾਦਰ ਤਾਨੀ ਏ, ਇਹ ਸੁੱਤਾ ਹੋਇਆ। ਅੱਲਾਹ ਨੇ ਹਿਰਨ ਨੂੰ ਜ਼ੁਬਾਨ ਅਤਾ ਕੀਤੀ ਅਤੇ ਹਿਰਨ ਜੱਗਾਂ ਦੇ ਪੀਰ ਅਲੈਹਿ ਸਲਾਤੁ ਵਸਲਾਮ ਦੇ ਸਾਹਮਣੇ ਅਰਜ਼ਾਂ ਕਰਦੀ ਏ, ਅੱਲਾਹ ਦੇ ਪਿਆਰੇ ਹਬੀਬ ਅਲੈਹਿ ਸਲਾਤੁ ਵਸਲਾਮ, ਇਹ ਸ਼ਿਕਾਰੀ ਨੇ ਮੈਨੂੰ ਕੈਦ ਕਰ ਲਿਆ, ਰੱਸੀਆਂ ਪਹਿਨਾ ਦਿੱਤੀਆਂ ਨੇ, ਜ਼ੰਜੀਰਾਂ ਅੰਦਰ ਜਕੜ ਦਿੱਤਾ, ਮੇਰੇ ਛੋਟੇ ਛੋਟੇ ਦੋ ਬੱਚੇ ਨੇ ਭੁੱਖੇ ਅਤੇ ਪਿਆਸੇ ਬਿਲਕ ਰਹੇ ਨੇ, ਅੱਲਾਹ ਦੇ ਪਿਆਰੇ ਹਬੀਬ ਅਲੈਹਿ ਸਲਾਤੁ ਵਸਲਾਮ ਮੈਨੂੰ ਆਜ਼ਾਦ ਕਰ ਦਿਓ, ਮੈਂ ਬੱਚਿਆਂ ਨੂੰ ਦੁੱਧ ਪਿਲਾ ਕੇ ਤੁਹਾਡੇ ਹੁਕਮ ਦੇ ਮੁਤਾਬਕ ਫਿਰ ਵਾਪਸ ਆ ਜਾਵਾਂਗੀ। ਸਰਵਰੇ ਕਾਇਨਾਤ ਅਲੈਹਿ ਸਲਾਤੁ ਵਸਲਾਮ ਫਰਮਾਉਂਦੇ ਨੇ, ਇਹ ਹਿਰਨ ਅੱਲਾਹ ਨੇ ਤੈਨੂੰ ਕੁਵਤੇ ਗੋਈਆਈ ਅਤਾ ਫਰਮਾਈ ਏ, ਕਿਹੜੀ ਬਾਤ ਪਈ ਕਰਨੀ ਏ, ਜਾਨਵਰ ਜਾ ਕੇ ਵਾਪਸ ਨਹੀਂ ਆਇਆ ਕਰਦੇ। ਕਹਿਣ ਲੱਗੀ, ਮੈਂ ਦੁਨੀਆ ਦੇ ਆਮ ਸ਼ਖਸ ਨਾਲ ਵਾਅਦਾ ਨਹੀਂ ਕਰ ਰਹੀ, ਮੈਂ ਤੇ ਉਹਦੇ ਨਾਲ ਵਾਅਦਾ ਕਰ ਰਹੀ ਹਾਂ ਜਿਹੜਾ ਸਾਰੇ ਨਬੀਆਂ ਦਾ ਸਰਦਾਰ ਏ।
سرور کائنات علیہ الصلوۃ والسلام نے فرمایا کیا تو پختہ وعدہ کرنی ہے؟ ہاں اللہ دے پیارے حبیب علیہ الصلوۃ والسلام، میرا پختہ وعدہ ہے، میں یقین دلانی ہاں، پورے تیقن نال کہہ رہی ہاں، اپنے بچیاں نو دودھ پلا کے واپس آ جاواں گی۔ کمال پیغمبر، تیری شفقت دے، رحمت دے، برکت دے، ہمدردی تے خیر خائی دے، اللہ رب العزت ارشاد فرمان دے نے، لقد جاءکم رسول من انفسکم عزیز علیہ ما انتم حریص علیکم بالمومنین رؤوف رحیم۔ سرکار نے رسیاں کھول دیتیاں، قید تو آزاد کر دیتا، اے ہرن جا رہی ہے، بڑی جلدی دے نال سفر طے کیتا، اپنے بچیاں نو دودھ پلایا، امام کائنات علیہ الصلوۃ والسلام اجے تشریف فرمانے، بڑی جلدی نال اے سفر واپس طے کر کے آپ دی خدمت اندر پہنچ جاندی ہے۔ امام کائنات علیہ الصلوۃ والسلام اینو دوبارہ اسی طرح زنجیران دے اندر، رسیاں دے اندر بند دیندے نے۔ شکاری بیدار ہویا، امام کائنات علیہ الصلوۃ والسلام دے چہرہ مبارک، آپ دے رخ انور وزوہا دے مکھڑے نو ویکھیا، آپ دی خوشبو محسوس کیتی، تے اے کہندا ہے اللہ دے پیارے حبیب علیہ الصلوۃ والسلام، میرے لائق کوئی حکم ہوئے میں اودی تمیل کراں گا، کوئی حکم فرما دیو میں اونوں تسلیم کرنا، او دے تے عمل کرنا، اپنے واسطے باعث سعادت سمجھاں گا، باعث فخر سمجھاں گا۔ جگاں دے پیر ارشاد فرماندے نے، اگر میرے حکم دی تمیل کرے گا، میرا کسے قسم دا مفاد کوئی نہیں، میں تینوں پھر یہ حکم دینا، اے جڑی ہرن بچیاں دی ماں قید کیتی آ، اینو اللہ دی رضا واسطے آزاد کر دے۔ انہیں زنجیراں کھولیاں، اے جانور انسان نہیں، اشرف المخلوقات نہیں، سرور کائنات دی پیاری امت چوں نہیں، اے جانور جنوں اللہ نے قوت گویائی عطا نہیں کیتی، اللہ نے انسان نو حیوان ناطق بنایا ہے، اے گفتگو کردا ہے، اللہ نے زبان عطا کیتی ہے، اللہ نے اس موقع تے اس ہرن نو قوت گویائی عطا فرمائی، اے ہرن جا رہی ہے، آپ نو سلام عرض کردی ہے، نالے اپنی زبان تو پڑھ دی ہے، اشہد ان لا الہ الا اللہ وحدہ لا شریک لہ۔ امام کائنات علیہ الصلوۃ والسلام دی نبوت دی، رب دی توحید دی گواہی دے رہی ہے، آپ نو اللہ نے کیسا مقام عطا کیتا ہے، اوئے ختم نبوت دا سالار آیا، نبوت دے بوہے نو ہے مار آیا، ختم نبوت دا سالار آیا، نبوت دے بوئے نو ہے مار آیا، اوے نواں پیر جگتے آ کوئی نہیں سکدا، محمد دے رتبے نو پا کوئی نہیں سکدا، جہاناں دی رحمت کہا کوئی نہیں سکدا، محمد دے رتبے نو پا کوئی نہیں سکدا، اوے پھرن پیر جگتے جویں برساتی نے ڈڈیاں دعوے ہزاراں، تے پگاں نے وڈیاں پر روڑاں نو کلماں، پڑھا کوئی نہیں سکدا پر روڑاں نو کلمہ، پڑھا کوئی نہیں سکدا محمد دے رتبے نو پا کوئی نہیں سکدا، او جتھے رات معراج سرکار پہنچے، ستاں فلکاں نو چیر جا پار پہنچے، اور جتھے رات معراج سرکار پہنچے، ستاں فلکاں نو چیر جا پار پہنچے، اوئے سارے نبیاں چوں اوتھے جا کوئی نہیں سکدا، سارے نبیاں چوں اوتھے جا کوئی نہیں سکدا، محمد دے رتبے نو پا کوئی نہیں سکدا۔ اللہ سبحانہ ہوا تعالیٰ نے آپ نو بے مثل بنایا ہے، بے مثال بنایا ہے،
ਜੱਗਾਂ ਦੇ ਪੀਰ ਨੂੰ ਰੱਬ ਨੇ ਅਦੀਮ ਉਨ ਨਜ਼ੀਰ ਬਣਾਇਆ ਹੈ। ਕਾਇਨਾਤ ਦੇ ਅੰਦਰ ਹਰ ਚੀਜ਼ ਦੀ ਮਿਸਲ ਮਿਲ ਸਕਦੀ ਹੈ। ਸਰਵਰੇ ਕਾਇਨਾਤ ਦੀ ਮਿਸਾਲ ਅੱਲਾਹ ਨੇ ਇਸ ਕਾਇਨਾਤ ਅੰਦਰ ਦੂਸਰੀ ਪੈਦਾ ਹੀ ਨਹੀਂ ਫਰਮਾਈ। ਅੱਲਾਹ ਸੁਬਹਾਨਹੁ ਵ ਤਾਲਾ ਨੇ ਇੰਨੀ ਅਜ਼ਮਤ ਵਾਲੇ, ਇੰਨੀ ਸ਼ਾਨ ਵਾਲੇ, ਇੰਨੀ ਫਜ਼ੀਲਤ ਵਾਲੇ, ਇੰਨੀ ਰਿਫਤ ਔਰ ਬੁਲੰਦੀ ਵਾਲੇ ਆਪਣੇ ਆਖਰੀ ਪੈਗੰਬਰ ਆਪਣੇ ਹਬੀਬ ਅਲੈਹਿ ਸਲਾਤੁ ਵਸਲਾਮ ਦੀ ਸਾਨੂੰ ਉਮਤ ਬਣਾਇਆ। ਆਪ ਨੂੰ ਹਰ ਵਕਤ ਆਪਣੀ ਉਮਤ ਦਾ ਗਮ, ਆਪਣੀ ਉਮਤ ਦੀ ਪਰੇਸ਼ਾਨੀ, ਆਪਣੀ ਉਮਤ ਦੀ ਫਿਕਰ ਦੁਨੀਆ ਅੰਦਰ ਮੈਦਾਨੇ ਮਹਿਸ਼ਰ ਅੰਦਰ ਰੱਬੇ ਉਮਤੀ, ਰੱਬੇ ਉਮਤੀ, ਰੱਬੇ ਉਮਤੀ। ਆਓ ਅੱਲਾਹ ਤਾਲਾ ਨੇ ਜਿਹੜੀ ਹਯਾਤੇ ਮੁਸਤਾਰ ਅਤਾ ਫਰਮਾਈਏ ਇਹਦੇ ਅੰਦਰ ਆਪ ਦੀ ਇਤਾਤ ਕਰੀਏ, ਆਪ ਦੀ ਤਿਵਾ ਕਰੀਏ। ਸਿਰਫ ਸੀਰਤ ਬਿਆਨ ਕਰਨ ਨਾਲ, ਸ਼ਾਨ ਬਿਆਨ ਕਰਨ ਨਾਲ ਜਾਂ ਸ਼ਾਨ ਸੁਣਨ ਦੇ ਨਾਲ ਕਿਆਮਤ ਵਾਲੇ ਦਿਨ ਨਜਾਤ ਨਹੀਂ, ਨਜਾਤ ਆਪ ਦੀ ਸੀਰਤ ਔਰ ਕਿਰਦਾਰ ਨੂੰ ਅਪਣਾਉਣ ਨਾਲੇ, ਆਪ ਦੀ ਇਤਿਵਾ ਔਰ ਆਪ ਦੀ ਇਤਾਤ ਨਾਲੇ। ਅੱਲਾਹ ਤਾਲਾ ਸਾਨੂੰ ਆਪ ਦੀ ਇਤਾਤ ਔਰ ਇਤਿਵਾ ਕਰਨ ਦੀ ਤੌਫੀਕ ਅਤਾ ਫਰਮਾਏ। ਉਲਾਮਾ ਇਕਰਾਮ ਦੀ ਲੰਬੀ ਕਿਤਾਰ ਅਲਹਮਦੁਲਿਲਾ ਤਸ਼ਰੀਫ ਫਰਮਾਏ। ਮੌਲਾ ਕਰੀਮ ਤਮਾਮ ਬਜ਼ੁਰਗਾਂ ਦਾ, ਤਮਾਮ ਉਲਾਦਮਾ ਦਾ, ਤਮਾਮ ਨੌਜਵਾਨਾਂ ਦਾ ਆਪਣੇ ਘਰ ਅੰਦਰ ਆਉਣਾ ਆਪਣੀ ਬਾਰਗਾਹ ਅੰਦਰ ਕਬੂਲੋ ਮਨਜ਼ੂਰ ਫਰਮਾਏ। ਵਮਾ ਅਲੈਨਾ ਇਲਲਲ ਬਲਾਗੁਲ ਮੁਬੀਨ।